ਉਵੇਂ ਵੀ ਬੁੱਕਦੇ ਆ ਨੀਵੇਂ ਵਾਲੀ ਝੁਕਦੇ ਆ ਰੋਕਿਆ ਨਾ ਰੁਕਦੇ ਆ ਤਾਂ ਹੀ ਗੁੱਡੀ ਚੜੀ ਐ 3-4 ਯਾਰ ਨੇ ਨੀ ਦੂਣੇ ਹਥਿਆਰ ਨੇ ਨੀ ਵੈਰੀ ਗੋਡੇ ਭਾਰਤੇ ਉਹਨਾਂ ਲਈ ਗੋ ਬੜੀ ਐ BBX1 ਚਾਸੀ ਐ ਨੀ ਗੱਲਬਾਤ ਖਾਸੀ ਐ ਨੀ ਪੂਰੀ ਬਦਮਾਸ਼ੀ ਐ ਨੀ ਗੁੰਡਿਆਂ ਦੇ ਚੀਫ ਨੇ ਟਾਈਮ ਹੋਇਆ ਜੇਲ੍ਹ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਜੀਵ ਨੇ ਟਾਈਮ ਹੋਇਆ ਜੇਲ੍ਹ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਜੀਵ ਨੇ ਸਾਡੇ ਉਹੀ ਸੇਮ ਜੀਵ ਨੇ ਸਾਡੇ ਉਹੀ ਸੇਮ ਜੀਵ ਨੇ ਆਓ ਚੱਲ ਵੀ ਐ ਫਨ ਵੀ ਐ ਪਿਆਰ ਵੀ ਐ ਗਨ ਵੀ ਐ ਲੜਨਾ ਤਾਂ ਮਨ ਵੀ ਐ ਮਿਲੇ ਜੇ ਕੋਈ ਚਾਹੁੰਦਾ ਐ ਬਾਤੂ ਐਵੇਂ ਖੁੱਲੇ ਹੋਣਾ ਹਵਾ ਵਿੱਚ ਝੁੱਲੇ ਹੋਣਾ ਇੱਕ ਗੱਲ ਭੁੱਲੇ ਹੋਣਾ ਮੂਸੇ ਵਾਲਾ ਚਾਹੁੰਦਾ ਐ ਜਾਣ ਗਿਆ ਜਾਨਾ ਅੱਗੇ ਪਿੜੀ ਦਾ ਨਿਸ਼ਾਨਾ ਅੱਗੇ ਬੱਲੇ ਆ ਤਫਾਨਾ ਅੱਗੇ ਟਿਕੇ ਕਦੋਂ ਲੀਫ ਨੇ ਟਾਈਮ ਹੋਇਆ ਜੇਲ੍ਹ ਥੱਲੇ ਉਹੀ